ਅੱਜ ਅਸੀਂ ਬਣਾਵਾਂਗੇ ਬਹੁਤ ਹੀ ਮਜ਼ੇਦਾਰ ਗੁਲਾਬ ਜਾਮੁਨ। ਸੋ ਇਹ ਗੁਲਾਬ ਜਾਮੁਨ ਬਣਾਉਣ ਵਾਸਤੇ ਤੁਹਾਨੂੰ ਘਰ ਵਿੱਚ ਬਹੁਤ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਹੈਗੀ। ਅਸੀਂ ਸਿਰਫ ਰੈਡੀਮੇਡ ਜੋ ਇਨਸਟੈਂਟ ਮਿਕਸ ਆਉਂਦਾ ਗੁਲਾਬ ਜਾਮੁਨ ਦਾ, ਅਸੀਂ ਉਹੀ ਯੂਜ਼ ਕਰ ਰਹੇ ਹਾਂ। ਤੁਸੀਂ ਕਿਸੇ ਵੀ ਕੰਪਨੀ ਦਾ ਲਾਈਕ ਕਿਡਸ ਹੋ ਗਿਆ, ਸ਼ਾਨ ਹੋ ਗਿਆ ਜਾਂ MTR ਹੋ ਗਿਆ, ਕਿਸੇ ਦਾ ਵੀ ਯੂਜ਼ ਕਰ ਸਕਦੇ ਹੋ। ਸੋ ਚਲੋ ਜਲਦੀ ਨਾਲ ਗੁਲਾਬ ਜਾਮੁਨ ਬਣਾਉਣੇ ਸ਼ੁਰੂ ਕਰੀਏ। ਕਿਉਂਕਿ ਗੁਲਾਬ ਜਾਮੁਨ ਬਣਾਉਣ ਵਿੱਚ ਸਭ ਤੋਂ ਪਹਿਲਾਂ ਅਸੀਂ ਬਣਾਵਾਂਗੇ ਇਹਦੀ ਚਾਸ਼ਨੀ। ਸੋ ਉਹਦੇ ਲਈ ਲਿਆ ਮੈਂ 2 cups of water। ਸੋ 2 cups of water ਦੇ ਨਾਲ ਮੈਂ 2 cups of sugar ਹੀ ਐਡ ਕਰਾਂਗੀ। ਸੋ ਜਿੰਨਾ ਪਾਣੀ ਉਨੀ ਸ਼ੂਗਰ। ਸੋ ਇਹਨੂੰ ਕਰ ਦਾਂਗੇ ਅਸੀਂ ਮਿਕਸ। ਹੁਣ ਜਿਹੜੀ ਸ਼ੂਗਰ ਹੈ ਵਿੱਚ ਦੇ ਮੈਲਟ ਹੋ ਗਈ ਹੈ। ਅਸੀਂ ਇਹਦੇ ਵਿੱਚ ਐਡ ਕਰ ਦਾਂਗੇ 4 ਇਲਾਇਚੀਆਂ। ਇਲਾਇਚੀ ਨੂੰ ਥੋੜਾ ਜਿਹਾ ਤੁਸੀਂ ਇਸ ਤਰ੍ਹਾਂ ਬ੍ਰੇਕ ਕਰ ਲੈਣਾ ਹੈ ਤੇ ਫਿਰ ਇਹਨੂੰ ਐਡ ਕਰ ਦੇਣੀ। ਤੇ ਨਾਲ ਹੀ ਅਸੀਂ ਐਡ ਕਰਾਂਗੇ 1 teaspoon of rose water ਤੇ ਥੋੜੇ ਜਿਹੇ ਅਸੀਂ ਕਰਾਂਗੇ ਸੈਫਰਨ ਦੇ ਸਟ੍ਰੈਂਥਸ ਵਿੱਚ ਐਡ। ਸੋ ਇਹ ਕੁਝ ਤੁਸੀਂ ਤੁਹਾਡੇ ਕੋਲ ਨਹੀਂ ਵੀ ਅਵੇਲੇਬਲ ਹੈਗਾ ਦੈਟਸ ਫਾਈਨ, ਤੁਹਾਨੂੰ ਐਡ ਕਰਨ ਦੀ ਜ਼ਰੂਰਤ ਨਹੀਂ। ਸੋ ਅਸੀਂ ਇਸ ਤਰ੍ਹਾਂ ਹੀ ਹੁਣ ਬਸ 5 ਮਿੰਟਸ ਤੱਕ ਇਸ ਨੂੰ ਬੋਇਲਸ ਦਵਾਵਾਂਗੇ, ਲਾਈਕ 5 ਮਿੰਟ ਤੱਕ ਇਹਨੂੰ ਇਦਾਂ ਹੀ ਰਿੱਝਣ ਦੇਵਾਂਗੇ ਤੇ ਫਿਰ ਅਸੀਂ ਗੈਸ ਟਰਨ ਆਫ ਕਰਨਾ। ਸੋ ਇਨਸਟੈਂਟ ਗੁਲਾਬ ਜਾਮੁਨ ਮਿਕਸ ਜਿਹੜਾ ਹੈ ਉਹ ਮੈਂ ਯੂਜ਼ ਕਰਾਂਗੀ ਗੁਲਾਬ ਜਾਮੁਨ ਬਣਾਉਣ ਵਾਸਤੇ। ਸੋ ਇਹ ਮੈਂ ਇੱਕ ਪੈਕੇਟ ਲਿਆ ਹੈ ਇਨਸਟੈਂਟ ਗੁਲਾਬ ਜਾਮੁਨ ਮਿਕਸ। ਤੁਸੀਂ ਕਿਸੇ ਵੀ ਕੰਪਨੀ ਦਾ ਲੈ ਸਕਦੇ ਹੋ, ਗਿਟਸ ਦੀ, ਜਿਹੜਾ ਵੀ ਹੈਗਾ ਤੁਹਾਡੇ ਕੋਲ। ਸੋ ਇਹ ਕਿਸੇ ਵੀ ਇੱਕ ਕੰਟੇਨਰ ਦੇ ਵਿੱਚ ਕੱਢ ਕੇ ਕੋਈ ਪਲੇਟ ਲੈ ਲਓ, ਥਾਲੀ ਲੈ ਲਓ, ਜਿਸ ਵੀ ਤੁਹਾਨੂੰ ਈਜ਼ੀ ਹੈ। ਸੋ ਲੈ ਕੇ ਇਹਦੇ ਵਿੱਚ ਮੈਂ ਲਿਆ ਹੈ 1/2 cup of milk। ਸੋ ਇਹਦੇ ਵਿੱਚ ਮੈਂ ਥੋੜਾ ਜਿਹੜਾ ਦੁੱਧ ਹੈ, ਜਿਹੜਾ ਮਿਲਕ ਹੈ ਐਡ ਕਰਾਂਗੀ ਤੇ ਇਹਦੀ ਇੱਕ ਅਸੀਂ ਡੋ ਜੀ ਤਿਆਰ ਕਰ ਲਾਂਗੇ। ਸੋ ਇਹਨੂੰ ਬਹੁਤ ਜ਼ਿਆਦਾ ਆਟੇ ਵਾਂਗੂ ਇਹਨੂੰ ਗੁੰਨਣ ਦੀ ਲੋੜ ਨਹੀਂ ਹੈਗੀ, ਬਸ ਇਹਨੂੰ ਸੌਫਟ ਜੀ ਇੱਕ ਅਸੀਂ ਡੋ ਤਿਆਰ ਕਰ ਲੈਣੀ ਥੋੜਾ ਦੁੱਧ ਵਿੱਚ ਐਡ ਕਰਕੇ। ਬਸ ਜਦੋਂ ਇਸ ਤਰ੍ਹਾਂ ਦੀ ਜਿਹੜੀ ਡੋ ਹੈ ਉਹ ਤਿਆਰ ਹੋ ਗਈ, ਇਹਨੂੰ ਤਿਆਰ ਕਰਨ ਤੋਂ ਬਾਅਦ ਅਸੀਂ ਬਸ ਇਹਨੂੰ ਛੋਟੇ ਦੇ ਪੇੜੇ ਜੇ ਬਣਾ ਲਾਂਗੇ। ਛੋਟੇ ਪੀਸਿਸ ਇਹਦੇ ਲੈ ਕੇ ਨਾ ਆਪਣੇ ਪਾਮ ਤੇ ਥੋੜਾ ਜਿਹਾ ਆਇਲ ਲਗਾ ਕੇ ਇਸ ਤਰ੍ਹਾਂ ਤੇ ਛੋਟੇ ਇਸ ਤਰ੍ਹਾਂ ਪੀਸ ਲੈ ਕੇ ਅਸੀਂ ਉਹਨਾਂ ਨੂੰ ਰੋਲ ਕਰ ਲਾਂਗੇ। ਇਸ ਤਰ੍ਹਾਂ ਦੇ ਪੀਸਿਸ ਅਸੀਂ ਕਰ ਲਾਂਗੇ ਤਿਆਰ। ਇਹ ਕਮਨਵੀਰ, ਯੂ ਵਾਂਟ ਟੂ ਹੈਲਪ ਮੀ? ਯਾ। ਓਕੇ। ਸੋ ਮੇਕ ਸ਼ੋਰ ਕਮਨਵੀਰ ਅਸੀਂ ਇਦਾਂ ਦੇ ਰੋਲ ਬਣਾਣੇ ਆ। ਓਕੇ, ਉਹਦੇ ਵਿੱਚ ਕੋਈ ਕ੍ਰੈਕ ਨਹੀਂ ਆਉਣਾ ਚਾਹੀਦਾ। ਇਦਾਂ ਕਰਕੇ ਰੋਲ ਕਰਨਾ ਚੰਗੀ ਤਰ੍ਹਾਂ। ਤੂੰ ਕਰ ਲਿਆ ਰੋਲ? ਲੈਟ ਮੀ ਸੀ। ਯਾ। ਓਕੇ, ਚਲ ਥੋੜਾ ਜਿਹਾ ਹੋਰ ਰੋਲ ਕਰ ਇਸ ਤਰ੍ਹਾਂ ਕਰਕੇ ਤੇ ਫਿਰ ਇਹ ਪਲੇਟ ਦੇ ਵਿੱਚ ਰੱਖੀ ਜਾ। ਓਕੇ ਓਕੇ ਮੰਮਾ ਵੀ ਇਸ ਤਰ੍ਹਾਂ ਕਰਕੇ ਅਸੀਂ ਇਹ ਸਾਰੀ ਹੀ ਡੋ ਦੇ ਛੋਟੇ ਇਦਾਂ ਪੇੜੇ ਬਣਾ ਲੈਣੇ। ਸੋ ਕਮਨਵੀਰ ਵੀ ਬਣਾ ਰਿਹਾ, ਕਮਨਵੀਰ ਛੋਟੇ ਬਣਾ ਰਿਹਾ, ਮੈਂ ਥੋੜੇ ਮੀਡੀਅਮ ਸਾਈਜ਼ ਬਣਾ ਰਹੀ ਹਾਂ। ਤੁਸੀਂ ਜਿੱਦਾਂ ਵੀ ਤੁਹਾਨੂੰ ਪਸੰਦ ਤੁਸੀਂ ਬਣਾ ਸਕਦੇ ਹੋ, ਬਟ ਜਸਟ ਰਿਮੈਂਬਰ ਕਿ ਇਹਨਾਂ ਨੂੰ ਚਾਸ਼ਨੀ ਦੇ ਵਿੱਚ ਤੁਸੀਂ ਪਾਵਾਂਗੇ ਫਰਾਈ ਕਰਨ ਤੋਂ ਬਾਅਦ ਇਹ ਥੋੜੇ ਫੁੱਲਣਗੇ ਵੀ, ਥੋੜੇ ਵੱਡੇ ਵੀ ਹੋਣਗੇ। ਸੋ ਥੋੜੇ ਮੀਡੀਅਮ ਸਾਈਜ਼ ਹੀ ਰੱਖਣਾ, ਜ਼ਿਆਦਾ ਵੱਡੇ ਨਹੀਂ ਕਰਨਾ। ਸੋ ਸਾਰੀ ਡੋ ਦੇ ਅਸੀਂ ਇਸ ਤਰ੍ਹਾਂ ਪੇੜੇ ਤਿਆਰ ਕਰ ਲਾਂਗੇ। ਸੋ ਹੁਣ ਅਸੀਂ ਇਹ ਗੁਲਾਬ ਜਾਮੁਨ ਬਣਾਉਣ ਵਾਸਤੇ ਫਰਾਈ ਕਰਨ ਵਾਸਤੇ ਅਸੀਂ ਇੱਕ ਪੈਨ ਲਿਆ, ਉਹਦੇ ਵਿੱਚ ਪਾ ਲਿਆ ਸੀ ਤੇਲ, ਹੌਟ ਆਇਲ। ਸੋ ਮੇਕ ਸ਼ੋਰ ਇਹਨਾਂ ਨੂੰ ਫਰਾਈ ਕਰਨ ਵਾਸਤੇ ਜਿਹੜਾ ਆਇਲ ਹੈ ਨਾ ਉਹ ਬਹੁਤ ਜ਼ਿਆਦਾ ਹੌਟ ਨਹੀਂ ਹੋਣਾ ਚਾਹੀਦਾ। ਸੋ ਜੇ ਤੁਹਾਨੂੰ ਪਤਾ ਲੱਗ ਜਾਏਗਾ ਜਿਸ ਤਰ੍ਹਾਂ ਤੁਸੀਂ ਇੱਕ ਜਾਮੁਨ ਇਹਦੇ ਵਿੱਚ ਇਨਸਰਟ ਕਰੋਗੇ ਨਾ, ਸੋ ਤੁਹਾਡਾ ਜੋ ਗੁਲਾਬ ਜਾਮੁਨ ਹੈ ਇੱਕਦਮ ਉੱਪਰ ਨਹੀਂ ਆਉਣਾ ਚਾਹੀਦਾ, ਥੋੜੀ ਨੀਚੇ ਹੀ ਰਹਿਣਾ ਚਾਹੀਦਾ। ਸੋ ਜੇ ਇੱਕਦਮ ਉੱਪਰ ਆ ਗਿਆ ਦੈਟ ਮੀਨਸ ਦ ਆਇਲ ਇਜ਼ ਟੂ ਹੌਟ। ਸੋ ਥੋੜੀ ਦੇਰ ਉਹਨੂੰ ਠੰਡਾ ਹੋਣ ਦੀ ਵੇਟ ਕਰੋ। ਪਰ ਇਸ ਤਰ੍ਹਾਂ ਜਿਸ ਤਰ੍ਹਾਂ ਹੁਣ ਇਹ ਜਿਹੜਾ ਇਹ ਗੁਲਾਬ ਜਾਮੁਨ ਇਸ ਤਰ੍ਹਾਂ ਨੀਚੇ ਹੀ ਟਿਕਿਆ ਹੋਇਆ, ਉੱਪਰ ਨੂੰ ਨਹੀਂ ਇੱਕਦਮ ਆ ਰਿਹਾ, ਦੈਟ ਮੀਨਸ ਇਹ ਜਿਹੜਾ ਆਇਲ ਹੈ ਪਰਫੈਕਟ ਹੈ ਇਹਨਾਂ ਗੁਲਾਬ ਜਾਮੁਨਸ ਨੂੰ ਹੁਣ ਫਰਾਈ ਕਰਨ ਵਾਸਤੇ। ਸੋ ਮੈਂ ਇੱਕ ਕਰਕੇ ਇਹਦੇ ਵਿੱਚ ਗੁਲਾਬ ਜਾਮੁਨ ਜਿਹੜੇ ਆਪਣੇ ਨੇ ਉਹ ਇਨਸਰਟ ਕਰ ਦਾਂਗੇ ਆ ਜਿਹੜੇ ਪੇੜੇ। ਇਸ ਤਰ੍ਹਾਂ ਹੀ ਅਸੀਂ ਇਹਨਾਂ ਨੂੰ ਥੋੜੇ ਕਰਕੇ ਹਿਲਾਉਂਦੇ ਰਹਿਣਾ ਤੇ ਇਹਨਾਂ ਦੀ ਵੇਟ ਕਰਨੀ ਹੈ ਅਸੀਂ ਗੋਲਡਨ ਬਰਾਊਨ ਹੋਣ ਦੀ। ਤੇ ਫਿਰ ਅਸੀਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਲਾਈਕ 2 ਤੋਂ 3 ਮਿੰਟ ਲੱਗਦੇ ਆ ਇਹਨਾਂ ਨੂੰ ਫਰਾਈ ਹੋਣ ਨੂੰ। ਸੋ ਵਿੱਚ ਇਹਨਾਂ ਦੀ ਜਿਹੜੀ ਸਾਈਡ ਹੈ ਅਸੀਂ ਫਲਿਪ ਕਰਦੇ ਰਹਾਂਗੇ। ਬਸ ਜਦੋਂ ਗੋਲਡਨ ਬਰਾਊਨ ਹੋ ਗਏ ਫਿਰ ਅਸੀਂ ਇਹਨਾਂ ਨੂੰ ਕੱਢ ਲਾਂਗੇ ਬਾਹਰ। ਬਸ ਇਸ ਤਰ੍ਹਾਂ ਦਾ ਜਦੋਂ ਦੋਨਾਂ ਸਾਈਡਾਂ ਤੇ ਕਲਰ ਆ ਗਿਆ ਗੁਲਾਬ ਜਾਮੁਨ ਦਾ, ਅਸੀਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਸੋ ਹੁਣ ਸਾਡੀ ਚਾਸ਼ਨੀ ਹੋ ਗਈ ਹੈ ਤਿਆਰ।
ਤੇ ਇਹਨੂੰ ਮੈਂ 5 ਮਿੰਟ ਇਸ ਤਰ੍ਹਾਂ ਹੀ ਥੋੜਾ ਜਿਹਾ ਠੰਡਾ ਹੋਣ ਦਿੱਤਾ ਬਿਕਾਜ਼ ਇਟ ਸ਼ੁਡਨਟ ਬੀ ਵੈਰੀ ਹੌਟ। ਸੋ ਬਹੁਤ ਜ਼ਿਆਦਾ ਇਹ ਹੌਟ ਨਹੀਂ ਹੋਣੀ ਚਾਹੀਦੀ ਪਰ ਐਟ ਦ ਸੇਮ ਟਾਈਮ ਠੰਡੀ ਵੀ ਨਹੀਂ ਹੋਣੀ ਚਾਹੀਦੀ। ਸੋ ਗਰਮ ਹੋਣੀ ਚਾਹੀਦੀ ਪਰ ਬਹੁਤ ਜ਼ਿਆਦਾ ਗਰਮ ਨਹੀਂ ਹੋਣੀ ਚਾਹੀਦੀ ਜਦੋਂ ਅਸੀਂ ਇਹਦੇ ਵਿੱਚ ਇਹ ਬਣਾਏ ਹੋਏ ਗੁਲਾਬ ਜਾਮੁਨ ਐਡ ਕਰਨੇ ਆ। ਸੋ ਹੁਣ ਅਸੀਂ ਇਹ ਸਾਰੇ ਹੀ ਗੁਲਾਬ ਜਾਮੁਨ ਇਹਦੇ ਵਿੱਚ ਐਡ ਕਰ ਦਾਂਗੇ ਚਾਸ਼ਨੀ ਦੇ ਤੇ ਇਹਨੂੰ ਅਸੀਂ ਰਹਿਣ ਦਾਂਗੇ ਫॉर ਹਾਫ ਐਨ ਆਵਰ। ਇਸ ਤਰ੍ਹਾਂ ਕਰਕੇ ਅਸੀਂ ਸਾਰੇ ਗੁਲਾਬ ਜਾਮੁਨ ਵਿੱਚ ਐਡ ਕਰ ਦਿੱਤੇ ਹੈ ਤੇ ਇਹਨੂੰ ਅਸੀਂ ਢੱਕ ਦਾਂਗੇ ਫॉर ਅਨਦਰ ਹਾਫ ਐਨ ਆਵਰ ਤੱਕ। ਇਸ ਤਰ੍ਹਾਂ ਹੀ ਰਹਿਣ ਦਾਂਗੇ। ਸੋ ਗੈਸ ਔਨ ਨਹੀਂ ਹੈ, ਗੈਸ ਇਜ਼ ਟਰਨਡ ਆਫ। ਸੋ ਚਾਸ਼ਨੀ ਤਿਆਰ ਹੋ ਚੁੱਕੀ ਸੀ, ਉਹਦੇ ਵਿੱਚ ਜਿਹੜੇ ਫਰਾਈ ਕੀਤੇ ਹੋਏ ਗੁਲਾਬ ਜਾਮੁਨ ਹੈ ਉਹ ਵਿੱਚ ਐਡ ਕਰ ਦਿੱਤੇ ਹੈ ਚਾਸ਼ਨੀ ਦੇ। ਸੋ ਹੁਣ ਅਸੀਂ ਇਹਨੂੰ ਇਸ ਤਰ੍ਹਾਂ ਹੀ ਰਹਿਣ ਦਾਂਗੇ ਫॉर ਹਾਫ ਐਨ ਆਵਰ। ਚਲੋ ਇਹਨੂੰ ਪਲੇਟ ਦੇ ਵਿੱਚ ਕੱਢਣ ਤੋਂ ਬਾਅਦ ਆ ਜਿਹੜਾ ਸਿਰਪ ਹੈ ਅਸੀਂ ਇਹਦੇ ਉੱਪਰ ਪੋਰ ਕਰ ਦਾਂਗੇ। ਹੁਣ ਅਸੀਂ ਇਹਨੂੰ ਗਾਰਨਿਸ਼ ਕਰ ਦਾਂਗੇ ਪਿਸਟੈਸ਼ੀਓਜ਼ ਦੇ ਨਾਲ। ਤੁਸੀਂ ਕਿਸੇ ਵੀ ਚੀਜ਼ ਨਾਲ ਐਲਮੰਡਸ, ਕੋਕੋਨਟਸ ਜਿਹਨਾਂ ਵੀ ਤੁਹਾਨੂੰ ਵਧੀਆ ਲੱਗਦਾ ਤੁਸੀਂ ਗਾਰਨਿਸ਼ ਕਰ ਸਕਦੇ ਹੋ। ਹੁਣ ਮੈਂ ਤੁਹਾਨੂੰ ਇੱਕ ਗੁਲਾਬ ਜਾਮੁਨ ਅੰਦਰੋਂ ਤੁਹਾਨੂੰ ਇਹਦੀ ਕਲੋਜ਼ਰ ਲੁੱਕ ਦਿਖਾਣੀ ਆ ਕਿ ਕਿੰਨਾ ਵਧੀਆ ਤਿਆਰ ਹੋਇਆ ਹੈ। ਸੋ ਪਲੀਜ਼ ਇਹਨੂੰ ਜ਼ਰੂਰ ਬਣਾਓ ਤੇ ਇੰਜੋਏ ਕਰੋ। ਵੀਡੀਓ ਨੂੰ ਸਟਾਪ ਕਰਨ ਤੋਂ ਪਹਿਲਾਂ ਜਾਂ ਬੰਦ ਕਰਨ ਤੋਂ ਪਹਿਲਾਂ ਜਿਹੜਾ ਲਾਈਕ ਬਟਨ ਹੈ ਉਹ ਜ਼ਰੂਰ ਹਿੱਟ ਕਰੋ ਤੇ ਵੀਡੀਓ ਨੂੰ ਆਪਣੇ ਫਰੈਂਡਸ ਦੇ ਨਾਲ ਜ਼ਰੂਰ ਸ਼ੇਅਰ ਕਰੋ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰੋ ਜੇ ਤੁਸੀਂ ਅਜੇ ਤੱਕ ਨਹੀਂ ਕੀਤਾ। ਸੀ ਯੂ ਸੂਨ ਗਾਇਜ਼।